बेनंती, मेरा दुख सुख तुझ ही पास, मेरे लिए कोई होर जगह नहीं। सतगुरु गुरु ग्रंथ साहब जी साढ़े ते आसरे आप ही हो, इथे भी समझा रहे ने, पेर जग जीवन, जगत का जीवन मालक है, वाहिगुरु है जगत का आसरा। पेर जग जीवन किसनों रोई है, उसनू छड़ के अपना दुख किस दे अगे दसीए, उसे दे अगे ही दसना चाहिदा है। रोवे कंत विसारे, जिन्हां ने कंत नू मालक नू विसार दिता वह दुखी हुंदे ने, दुखी हुंदे ने, पर जिहड़े मालक नू याद रखदे ने वह सुखां दे विच जीवन बतीत करदे ने। उन्हां दा जीवन बन जांदा है कि प्रभ की शरण सगल भय लाथे, दुख बिनसे सुख पाया। उन्हां दे दुख बिनस जांदे हन, सब जगी आपी उपाए उन, आवन जान संसारी। सारा जगत मालक ने आप पैदा कीता, आवन जान भी उस मालक दा ही बनाया होया है। सो फिर सच्चा सद ही साचा है, ना ओह मरे ना जाए। ओ पेर ओ मालक सच्चा है, होंद वाला है, सतगुरु जी समझाउंदे सदा ही साचा, हमेशा वास्ते ही सच्चा है। जिहड़ा असी सलोक पढ़ते हैं ना सुखमणी साहब दे विच, आद सच जुगाद सच है भे सच, नानक होसी भे सच। ध्यान करियो इस श्लोक वल, जुगाद सच, जदों युग बने, युग बने ने सूरज की वंड दे नाल, जदों सूरज बनिया उस तो बाद समा बनिया तो युग बन गए, पर जदों सूरज नहीं सी उदों भी मालक सच्चा सी, जिन्हों सतगुरु जी कहते आद सच। जदों युग नहीं सन, जदों यह सूरज नहीं सी, चंद्रमा नहीं सी, उदों भी मालक सच्चा सी, आद सच। ते जदों युग बन गए, जुगाद सच है भी सच, नानक होसी भी सच। तो सतगुरु जी समझाते ने वह मालक पहला भी सच सी, सदा ही सच रहेगा, ना वो मरे ना जाए, ना वो मालक मरता है ना जन्म लैंदा है। भूली फिरे धन एआणिया, रंड बैठी दूजे पाए। ये जीव स्त्री, धन कहते ने जीव स्त्री नू, स्त्री नू ये भुली फिरदी है, उस मालक नू याद नहीं करदी। रंड बैठी दूजे पाए, सतगुरु जी कहते परमात्मा दे नाल भाव नहीं करती, प्रेम नहीं करती, दूजे पाए माया दे मोह दे विच पै गई है। याद ते करना सी मालक नू, प्रेम ते करना सी मालक नाल, पर किहदे नाल प्रेम पा लिया, माया नाल। ते इहदे नाल की हुंदा है, सतगुरु जी समझा रहे हन, रंड बैठी दूजै पाए, माया मोहे दुख पाए, आव कटै तन छीजै। इहदे नाल दुख ही दुख मिलदे ने, माया मोह दुख पाए, दुख ही दुख मिलदे ने। मनुख सोचदा है कि मैं जमीना जायदादा बना लवां, मैं बैंक बैलेंस बना लवां, मैं महल माड़ियां बना लवां, ये मैनू सुख देणगियां। पर यह जीव की भुल है, गुरु अमरदास सच्चे पातशाह जी समझा रहे ने, इस माया दे मोह दे विच्चों दुख ही दुख मिलते ने। इस करके साड़ी उम्र जिहड़ी है वह घटती जा रही है, आव घटे तन शीजै,
ਇਹ ਸਰੀਰ ਸਾਡਾ ਛਿਜਦਾ ਜਾ ਰਿਹਾ, ਸਰੀਰ ਸਾਡਾ ਬਜ਼ੁਰਗ ਹੁੰਦਾ ਜਾ ਰਿਹਾ, ਸਰੀਰ ਸਾਡਾ ਪੁਰਾਣਾ ਹੁੰਦਾ ਜਾ ਰਿਹਾ, ਸਰੀਰ ਸਾਡਾ ਜਰਜਰਾ ਹੁੰਦਾ ਜਾ ਰਿਹਾ। ਸੰਗਤ ਜੀ, ਜੇ ਪਤਾ ਹੈ ਥੋੜੇ ਸਮੇਂ ਲਈ ਇਹ ਸਰੀਰ ਮਿਲਿਆ, ਸਾਰਿਆਂ ਨੂੰ ਪਤਾ ਹੈ ਨਾ ਕਿ ਕਿਸੇ ਨੇ 50 ਸਾਲ ਜੀ ਲਿਆ, ਕਿਸੇ ਨੇ 60 ਸਾਲ, ਕਿਸੇ ਨੇ 100 ਸਾਲ, ਆਖਰ ਨੂੰ ਖਤਮ ਹੋ ਜਾਣਾ। ਇਸ ਕਰਕੇ ਜਿੰਨਾ ਸਮਾਂ ਸਰੀਰ ਮਿਲਿਆ ਹੈ ਇਹਦੇ ਤੋਂ ਲਾਭ ਉਠਾਈਏ। ਕੀ ਕਰਨਾ ਚਾਹੀਦਾ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਬਾਣੀ ਵਿੱਚ ਸਮਝਾਉਂਦੇ ਨੇ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਔਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਤੇਰੀ ਉਮਰ ਬੀਤਦੀ ਜਾ ਰਹੀ ਹੈ, ਤੂੰ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਜਗ੍ਹਾ ਫਿਰ ਸਮਝਾਉਂਦੇ ਨੇ ਕਿ ਚੇਤਨਾ ਹੈ ਤੋ ਚੇਤ ਲੈ, ਨਿਫ ਦਿਨ ਮੈਂ ਪ੍ਰਾਣੀ, ਛਿੰਨ ਛਿੰਨ ਔਦ ਬਿਹਾਤ ਹੈ, ਫੂਟੇ ਘੱਟ ਜਿਉਂ ਪਾਣੀ। ਇਹ ਬੱਚਿਆਂ ਦੇ ਪੇਪਰ ਹੋ ਕੇ ਹਟੇ ਨੇ, ਜਦੋਂ ਬੱਚਿਆਂ ਦੇ ਫਾਈਨਲ ਐਗਜ਼ਾਮ ਆ ਜਾਂਦੇ ਨੇ, ਪ੍ਰੀਖਿਆ ਆਉਂਦੀ ਹੈ ਨਾ, ਬੱਚੇ ਦਿਨ ਰਾਤ ਇੱਕ ਕਰ ਦਿੰਦੇ ਨੇ ਕਿ ਮਤਾ ਪੇਪਰ ਵਿੱਚੋਂ ਫੇਲ ਹੋ ਜਾਈਏ। ਗੁਰੂ ਤੇਗ ਬਹਾਦਰ ਸਾਹਿਬ ਜੀ ਸਮਝਾਉਂਦੇ, ਮਾਲਕ ਦਾ ਸਿਮਰਨ ਕਰਨਾ ਤੇ ਇਸ ਤਰ੍ਹਾਂ ਕਰ, ਦਿਨ ਰਾਤ ਇੱਕ ਕਰਦੇ, ਨਿਸ ਦਿਨ ਮੈਂ ਪ੍ਰਾਣੀ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ, ਛਿੰਨ ਛਿੰਨ ਔਦ ਬਿਹਾਤ ਹੈ, ਫੂਟੇ ਘੱਟ ਜਿਉਂ ਪਾਣੀ। ਜਿਵੇਂ ਟੁੱਟੇ ਹੋਏ ਘੜੇ ਦੇ ਵਿੱਚੋਂ ਪਾਣੀ ਦਾ ਇੱਕ ਇੱਕ ਤੁਬਕਾ ਗਿਰ ਰਿਹਾ ਹੈ, ਪਾਣੀ ਵੱਧ ਨਹੀਂ ਰਿਹਾ, ਪਾਣੀ ਘੱਟ ਰਿਹਾ ਹੈ। ਸਾਡੀ ਉਮਰ ਵੱਧ ਨਹੀਂ ਰਹੀ, ਸਾਡੀ ਉਮਰ ਘੱਟ ਰਹੀ ਹੈ, ਘੱਟ ਰਹੀ ਹੈ। ਤੇ ਸੰਗਤ ਜੀ, ਸੁਚੇਤ ਹੋਈਏ, ਸਾਵਧਾਨ ਹੋਈਏ, ਮਾਲਕ ਦਾ ਸਿਮਰਨ ਕਰੀਏ, ਇੱਕ ਸੈਕਿੰਡ ਵੀ ਸਾਡਾ ਵਿਅਰਥ ਨਾ ਜਾਵੇ, ਗੁਰਬਾਣੀ ਦਾ ਇਹ ਵਾਕ ਸਾਡੇ ਜੀਵਨ ਦਾ ਆਧਾਰ ਬਣ ਜਾਵੇ ਕਿ ਦਮ ਦਮ ਸਦਾ ਸੰਭਾਲਦਾ, ਦਮ ਨਾ ਵਿਰਥਾ ਜਾਏ, ਇੱਕ ਦਮ ਵੀ ਸਾਡਾ ਸਿਮਰਨ ਤੋਂ ਬਗੈਰ ਨਾ ਬਤੀਤ ਹੋਵੇ। ਜੋ ਕਿਛੇ ਆਇਆ ਸਭ ਕਿਛ ਜਾਸੀ, ਦੁੱਖ ਲਾਗਾ ਭਾਏ ਦੂਜੈ। ਸਤਿਗੁਰੂ ਫਿਰ ਸਮਝਾਉਂਦੇ ਨੇ, ਜਿਹੜਾ ਸੰਸਾਰ ਤੇ ਆ ਗਿਆ ਉਹਨੇ ਸੰਸਾਰ ਤੋਂ ਚਲੇ ਜਾਣਾ ਹੈ, ਆਪਾਂ ਪੱਕੇ ਨਹੀਂ ਬੈਠੇ ਰਹਿਣਾ ਇੱਥੇ। ਸਾਡੇ ਵਰਗੇ ਕਿੰਨੇ ਆਏ ਤੇ ਕਿੰਨੇ ਚਲੇ ਗਏ। ਬਾਬਾ ਫਰੀਦ ਜੀ ਸਮਝਾਉਂਦੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਜਿਹੋ ਜਿਹੇ ਅਸਥਾਨਾਂ ਤੇ ਅਸੀਂ ਬੈਠੇ ਹਾਂ, ਇਹੋ ਜਿਹੇ ਕਿੰਨੇ ਲੋਕ ਬੈਠ ਕੇ ਚਲੇ ਗਏ। ਇਸ ਕਰਕੇ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਉਸ ਮਾਲਕ ਦਾ ਚਿੰਤਨ ਕਰਨਾ ਚਾਹੀਦਾ ਹੈ, ਤੇ ਜਿਹੜਾ ਮਾਲਕ ਦਾ ਚਿੰਤਨ ਨਹੀਂ ਕਰਦਾ ਉਹਨਾਂ ਨੂੰ ਦੁੱਖ ਲੱਗਦਾ ਹੈ। ਮਾਇਆ ਦੇ ਮੋਹ ਦੇ ਵਿੱਚ ਜਿਹੜੇ ਗਲਤਾਨ ਨੇ ਉਹ ਦੁਖੀ ਹੁੰਦੇ ਹਨ। ਜਮਕਾਲ ਨਾ ਸੂਝੈ, ਮਾਇਆ ਜਗ ਲੂਝੈ, ਲਾਭ ਲੋਭ ਚਿਤ ਲਾਏ। ਜਿਨ੍ਹਾਂ ਨੇ ਆਪਣਾ ਚਿੱਤ ਹੀ ਲੱਭ ਦੇ ਲੋਭ ਦੇ ਵਿੱਚ ਲਾ ਲਿਆ, ਮਾਇਆ ਦੇ ਵਿੱਚ ਇਹੋ ਜਿਹੇ ਖਚਤ ਹੋਏ, ਜਗਤ ਵਿੱਚ ਉਲਝ ਗਏ, ਉਹਨਾਂ ਨੂੰ ਜਿਹੜੀ ਮੌਤ ਹੈ, ਜਮਕਾਲ, ਇਹਦੀ ਸਮਝ ਨਹੀਂ ਆਉਂਦੀ। ਉਹਨਾਂ ਨੇ ਮੌਤ ਨੂੰ ਭੁਲਾਇਆ ਹੋਇਆ, ਮੌਤ ਨੂੰ ਯਾਦ ਨਹੀਂ ਰੱਖਦੇ। ਪਰ ਜਿਹੜੇ ਗੁਰਮੁਖ ਪਿਆਰੇ ਬਾਣੀ ਦੀ ਵਿਚਾਰ ਨਾਲ ਜੁੜੇ ਨੇ, ਉਹਨਾਂ ਨੂੰ ਤੇ ਪਤਾ ਹੈ ਕਿ ਅਸੀਂ ਸੰਸਾਰ ਵਿੱਚ ਥੋੜੇ ਸਮੇਂ ਲਈ ਹਾਂ, ਤੇ ਜਿੰਨਾ ਵੀ ਸਮਾਂ ਮਿਲਿਆ ਹੈ ਇਹਦਾ ਇੱਕ ਸੈਕਿੰਡ ਵੀ ਵਿਅਰਥ ਨਾ ਜਾਵੇ। ਉਹ ਫਿਰ ਸਮੇਂ ਨੂੰ ਸੰਭਾਲਦੇ ਨੇ, ਸਫਲਾ ਕਰਦੇ ਨੇ। ਸੋ ਪੀਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨਾ ਜਾਏ। ਉਹ ਮਾਲਕ ਸੱਚਾ ਹੈ, ਹੋਂਦ ਵਾਲਾ ਹੈ, ਸਦਾ ਹੀ ਸਾਚਾ, ਹਮੇਸ਼ਾ ਹੀ ਹੋਂਦ ਵਾਲਾ ਹੈ, ਨਾ ਹੀ ਕਦੇ ਮਰਨ ਵਾਲਾ,
ਤੇ ਨਾ ਹੀ ਜਨਮ ਲੈਂਦਾ ਹੈ। ਇਕ ਰੂਪ ਹੈ ਤਿਰਹੇ ਵਿਛੁਨੀਆਂ ਅੰਦੀ ਨਾ ਜਾਣੈ ਪਿਰ ਨਾਲੇ। ਵੇਖੋ ਗੁਰਬਾਣੀ ਦੇ ਲਿਖਣ ਦਾ ਢੰਗ ਕਿੱਡਾ ਨਵੇਕਲਾ। ਸ਼ਬਦ ਆਇਆ ਇੱਕ, ਇੱਕ ਅਸੀਂ ਕਹਿੰਦੇ ਹਾਂ ਇੱਕ ਨੂੰ, ਪਰ ਉਸੇ ਇੱਕ ਦਾ ਅਰਥ ਹੈ ਕਈ, ਬਹੁਤੇ। ਜਦੋਂ ਇੱਕ ਦੇ ਕੱਕੇ ਨੂੰ ਸਿਹਾਰੀ ਲੱਗ ਗਈ, ਇਹਦਾ ਅਰਥ ਬਣ ਗਿਆ ਬਹੁਤੇ, ਬਹੁ ਵਚਨ ਹੋ ਗਿਆ। ਸਤਿਗੁਰੂ ਜੀ ਸਮਝਾਉਂਦੇ ਨੇ ਇੱਕ ਰੋਵ ਹੈ ਪਿਰਹੀ ਵਿਛੁਨਿਆ, ਕਈ ਜੀਵ ਇਸਤਰੀਆਂ ਰੋਂਦੀਆਂ ਨੇ ਜਿਹੜੀਆਂ ਪਰਮਾਤਮਾ ਤੋਂ ਵਿਛੜ ਗਈਆਂ। ਅੰਧੀ ਨਾ ਜਾਣੇ ਪਿਰ ਨਾਲੇ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਕਿ ਮਾਲਕ ਸਾਡੇ ਨਾਲ ਹੈ, ਸਾਡੇ ਨਾਲ ਹੈ ਮਾਲਕ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਸੋ ਅੰਤਰ ਸੋ ਬਾਹਰ ਅਨੰਤ, ਘੱਟ ਘੱਟ ਵਿਆਪ ਰਹਿਆ ਭਗਵੰਤ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ, ਇਹ ਸਮਝ ਤੇ ਦੇਵੇਗਾ ਪੂਰਾ ਸਤਿਗੁਰੂ। ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਪਰਮਾਤਮਾ ਕਿਤੇ ਦੂਰ ਨਹੀਂ ਹੈ, ਸਾਡੇ ਅੰਦਰ ਹੈ, ਸਾਡੇ ਨਾਲ ਹੈ। ਸਦਾ ਅੰਗ ਸੰਗੇ ਅਭੰਗ ਬਿਭੂਤੇ, ਉਹ ਸਾਡੇ ਨਾਲ ਵਸਦਾ ਹੈ। ਗੁਰ ਪ੍ਰਸਾਦੀ ਸਾਚਾ ਪਿਰ ਮਿਲੈ ਅੰਤਰ ਸਦਾ ਸੰਭਾਲੇ। ਗੁਰੂ ਦੀ ਕਿਰਪਾ ਦੇ ਨਾਲ ਉਹ ਸੱਚੇ ਪਿਰ ਦੀ ਪ੍ਰਾਪਤੀ ਹੁੰਦੀ ਹੈ। ਉਹ ਜੀਵ ਇਸਤਰੀਆਂ ਆਪਣੇ ਅੰਦਰ ਉਸ ਮਾਲਕ ਨੂੰ ਸੰਭਾਲਦੀਆਂ ਨੇ, ਯਾਦ ਕਰਦੀਆਂ ਹਨ। ਤੇਰੇ ਅੰਤਰ ਸੰਭਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਉਹ ਜੀਵ ਇਸਤਰੀਆਂ ਆਪਣੇ ਮਾਲਕ ਨੂੰ ਹਮੇਸ਼ਾ ਅੰਦਰ ਸੰਭਾਲਦੀਆਂ ਨੇ, ਜਿਹੜਾ ਹਮੇਸ਼ਾ ਸਾਡੇ ਅੰਗ ਸੰਗ ਹੈ। ਪਰ ਮਨਮੁਖ, ਮਨ ਦੇ ਪਿੱਛੇ ਜਾਣਨ ਵਾਲੇ ਉਸ ਮਾਲਕ ਨੂੰ ਦੂਰ ਸਮਝਦੇ ਨੇ, ਦੂਰ। ਸਤਿਗੁਰੂ ਸਮਝਾਉਂਦੇ ਦੂਰ ਨਹੀਂ ਹੈ। ਸਭੈ ਘੱਟ ਰਾਮ ਬੋਲੈ ਰਾਮਾ ਬੋਲੈ, ਰਾਮ ਬਿਨਾ ਕੋ ਬੋਲੇ ਰੇ। ਹਰ ਜੀਵ ਦੇ ਅੰਦਰ ਮਾਲਕ ਵਸਦਾ। ਜਲੇ ਹਰੀ ਥਲੇ ਹਰੀ, ਉਰੇ ਹਰੀ ਬਨੇ ਹਰੀ, ਛਿਤੇ ਹਰੀ ਨਵੇ ਹਰੀ, ਈਹਾਂ ਹਰੀ ਊਹਾਂ ਹਰੀ। ਕਿਹੜੀ ਜਗ੍ਹਾ ਹੈ ਜਿੱਥੇ ਮਾਲਕ ਮੌਜੂਦ ਨਹੀਂ ਹੈ? ਇਹੋ ਤਨ ਰੁਲੈ ਰੁਲਾਇਆ ਕਾਮ ਨਾ ਆਇਆ, ਜਿਨ ਖਸਮ ਨਾ ਜਾਤਾ ਹਦੂਰੇ। ਜਿਨ੍ਹਾਂ ਨੇ ਮਾਲਕ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਿਆ, ਹਦੂਰ ਨਹੀਂ ਸਮਝਿਆ, ਉਹਨਾਂ ਦਾ ਤਨ ਉਹਨਾਂ ਦਾ ਸਰੀਰ ਵਿਕਾਰਾਂ ਦੇ ਵਿੱਚ ਪੈ ਕੇ ਰੁਲਦਾ ਹੈ। ਇਹ ਤਨ ਰੁਲੇ ਲਾਇਆ ਕਾਮਨਾ ਆਇਆ, ਕਿਸੇ ਕੰਮ ਨਹੀਂ ਆਉਂਦਾ। ਸੰਗਤ ਜੀ, ਸੱਚ ਹੈ ਸਤਿਗੁਰ ਦੀ ਬਾਣੀ, ਜਿਹੜਾ ਮਨੁੱਖ ਵਿਕਾਰਾਂ ਦੇ ਵਿੱਚ ਪੈ ਗਿਆ, ਅੱਜ ਸਾਇੰਸਦਾਨ ਡਾਕਟਰ ਲੋਕ ਕਹਿ ਰਹੇ ਨੇ ਜੇ ਮਨੁੱਖ ਕਾਮੀ ਬਣ ਜਾਂਦਾ ਉਹਨੂੰ ਏਡਜ਼ ਹੋ ਜਾਂਦੀ, ਜਿਹੜਾ ਮਨੁੱਖ ਤੰਬਾਕੂ ਦਾ ਸੇਵਨ ਕਰਨ ਲੱਗ ਪੈਂਦਾ ਉਹਨੂੰ ਕੈਂਸਰ ਹੋ ਜਾਂਦੀ। ਜਿਹਨੂੰ ਸਤਿਗੁਰ ਦੇ ਬਚਨ ਯਾਦ ਨਹੀਂ, ਤੇ ਜਿਹਨੂੰ ਸਤਿਗੁਰ ਦੇ ਬਚਨ ਯਾਦ ਨੇ ਇਹਨਾਂ ਵਿਕਾਰਾਂ ਤੋਂ ਬਚ ਜਾਂਦਾ। ਸਤਿਗੁਰੂ ਸਮਝਾਉਂਦੇ ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉਂ ਕੰਚਨ ਸੁਹਾਗਾ ਢਾਲੈ। ਇਹ ਕਾਮ ਇਹ ਕ੍ਰੋਧ ਜਿੰਨੇ ਵੀ ਵਿਕਾਰ ਨੇ ਸਰੀਰ ਦਾ ਨੁਕਸਾਨ ਕਰਦੇ ਨੇ, ਗਾਲ ਦਿੰਦੇ ਹਨ। ਨਾਨਕ ਸਾ ਤਨ ਮਿਲੈ ਮਿਲਾਈ, ਤੇਰੇ ਅੰਤਰ ਸਦਾ ਸੰਭਾਲੇ। ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸ਼ਬਦ ਦੀ ਸਮਾਪਤੀ ਕਰਦਿਆਂ ਇਹ ਸਮਝਾਉਂਦੇ ਨੇ, ਜਿਹੜੇ ਮਾਲਕ ਨੂੰ ਹਮੇਸ਼ਾ ਸੰਭਾਲਦੇ ਨੇ, ਯਾਦ ਰੱਖਦੇ ਨੇ, ਉਹ ਪਰਮਾਤਮਾ ਦੇ ਨਾਲ ਮਿਲ ਜਾਂਦੇ ਨੇ, ਉਹਦੇ ਵਿੱਚ ਲੀਨ ਹੋ ਜਾਂਦੇ ਹਨ। ਇੱਕ ਰੂਪ ਹੈ ਤਿਰਹੇ ਵਿਛੁਨੀਆਂ ਅੰਦੀ ਨਾ ਜਾਣੈ
ਫਿਰ ਹੈ ਨਾਲੇ ਤੇ ਕਈ ਜੀਵ ਇਸਤਰੀਆਂ ਇਸ ਤਰ੍ਹਾਂ ਰੋਂਦੀਆਂ ਨੇ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਵਿਛੁੰਨੀਆਂ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਪਰਮਾਤਮਾ ਸਾਡੇ ਅੰਗ ਸੰਗ ਹੈ ਪਰਮਾਤਮਾ ਸਾਡੇ ਨਾਲ ਹੈ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹ ਸਾਨੂੰ ਸਮਝਾ ਰਹੇ ਨੇ ਕਿ ਹਰ ਜਗ੍ਹਾ ਤੇ ਮਾਲਕ ਹੈ ਉਹ ਕਿਹੜੀ ਜਗ੍ਹਾ ਹੈ ਜਿੱਥੇ ਵਾਹਿਗੁਰੂ ਦਾ ਨਿਵਾਸ ਨਹੀਂ ਹੈ ਹਰ ਥਾਂ ਤੇ ਹੈ ਸੰਗਤ ਜੀ ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਹੈ ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦੂਸਰੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਹਾੜਾ ਹੈ ਬਾਬਾ ਜੁਝਾਰ ਸਿੰਘ ਜੀ ਦੇ ਜਨਮ ਦਿਹਾੜੇ ਦੀ ਪਹਿਲਾਂ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਖਾਲਸੇ ਦੇ ਪ੍ਰਗਟ ਅਸਥਾਨ ਅਨੰਦਪੁਰ ਸਾਹਿਬ ਵਿਖੇ ਹੋਇਆ ਆਪ ਜੀ ਦੇ ਸਤਿਕਾਰਯੋਗ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਸਤਿਕਾਰਯੋਗ ਮਾਤਾ ਨੇ ਮਾਤਾ ਜੀਤ ਕੌਰ ਜੀ ਵਿਦਵਾਨਾਂ ਨੇ ਆਪ ਜੀ ਦਾ ਜਨਮ 1690 ਈਸਵੀ ਲਿਖਿਆ ਬਚਪਨ ਦੇ ਹਾਲਾਤ ਸਾਨੂੰ ਕਿਤਾਬਾਂ ਦੇ ਵਿੱਚ ਜ਼ਿਆਦਾ ਨਹੀਂ ਮਿਲਦੇ ਇਤਿਹਾਸਕ ਗ੍ਰੰਥਾਂ ਵਿੱਚ ਜ਼ਿਆਦਾ ਨਹੀਂ ਮਿਲਦੇ ਅੱਜ ਅਸੀਂ ਉਹਨਾਂ ਨੂੰ ਬਾਬਾ ਕਹਿ ਕੇ ਯਾਦ ਕਰਦੇ ਹਾਂ ਕਿਉਂ ਬਾਬਾ ਕਹਿ ਕੇ ਯਾਦ ਕੀਤਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਬਾਬਿਆਂ ਵਾਲੇ ਕੰਮ ਕੀਤੇ ਉਮਰ ਤੇ ਭਾਵੇਂ ਬਾਬਾ ਜੀ ਦੀ 14 ਸਾਲ ਹੈ ਸ਼ਹੀਦੀ ਸਮੇਂ ਪਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹਨਾਂ ਵਾਕਾਂ ਨੂੰ ਸੱਚ ਕਰਕੇ ਵਿਖਾ ਦਿੱਤਾ ਕਿ ਪਹਿਲਾਂ ਪਿਤਾ ਕਟਵਾਇਆ ਅਬ ਬੇਟੇ ਕਟਵਾਊਂਗਾ ਪਹਿਲਾਂ ਪਿਤਾ ਨੂੰ ਚਾਂਦਨੀ ਚੌਂਕ ਦੇ ਅੰਦਰ ਸ਼ਹੀਦ ਕਰਾਇਆ ਸੀ ਕਿ ਪਿਤਾ ਜੀ ਇਹਨਾਂ ਦੀ ਪੱਤ ਲੁੱਟੀ ਜਾ ਰਹੀ ਹੈ ਇਹਨਾਂ ਦੀ ਪੱਤ ਬਚਾਓ ਤੇ ਸਤਿਗੁਰ ਨੇ ਆਪਣੇ ਪਿਤਾ ਦੀ ਸ਼ਹਾਦਤ ਦੇ ਕੇ ਵਾਕਿਆ ਹੀ ਪੱਤ ਬਚਾਈ ਤਾਂਹੀਓ ਆਪਾਂ ਬਚਨ ਪੜ੍ਹਦੇ ਹਾਂ ਤਿਲਕ ਜੰਨੂ ਰਾਖਾ ਪ੍ਰਭ ਤਾਂਕਾ ਕੀਨੋ ਬਡੋ ਕੱਲੂ ਮੈਂ ਸਾਕਾ ਪਹਿਲਾਂ ਪਿਤਾ ਕਟਵਾਇਆ ਅਬ ਬੇਟੇ ਕਟਵਾਊਂਗਾ ਨਾਨਕ ਕਾ ਬਾਗ ਖੂਨੇ ਜਿਗਰ ਸੇ ਖਿਲਾਊਂਗਾ ਇਹ ਗੁਰੂ ਨਾਨਕ ਦੀ ਫੁਲਵਾੜੀ ਫੁਲਵਾੜੀ ਨੂੰ ਹਰਿਆ ਭਰਿਆ ਰੱਖਣ ਵਾਸਤੇ ਪਾਣੀ ਦੇਣਾ ਪੈਂਦਾ ਹੈ ਸਿੰਚਣਾ ਪੈਂਦਾ ਹੈ ਇਸ ਗੁਰੂ ਨਾਨਕ ਦੀ ਫੁਲਵਾੜੀ ਨੂੰ ਮੈਂ ਸਿੰਚਾਂਗਾ ਕਿਹਦੇ ਨਾਲ ਆਪਣੇ ਜਿਗਰ ਦੇ ਖੂਨ ਦੇ ਨਾਲ ਤੇ ਸੱਚ ਹੈ ਬਾਬਾ ਜੁਝਾਰ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਚਾਰੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਿਸ਼ਾਵਰ ਕਰ ਦਿੱਤੇ ਕੁਰਬਾਨ ਕਰ ਦਿੱਤੇ ਇਤਿਹਾਸ ਕਹਿੰਦਾ ਹੈ ਕਿ ਜਦੋਂ ਚਮਕੌਰ ਦੀ ਗੜੀ ਨੂੰ ਘੇਰਾ ਪਿਆ ਸਤਿਗੁਰੂ ਜੀ ਅਨੰਦਪੁਰ ਸਾਹਿਬ ਛੱਡ ਕੇ ਚਮਕੌਰ ਦੀ ਗੜੀ ਦੇ ਵਿੱਚ ਪਹੁੰਚੇ ਤੇ ਸਭ ਨਾਲੋਂ ਪਹਿਲਾ ਕੰਮ ਗੁਰਸਿੱਖਾਂ ਨੇ ਕੀ ਕੀਤਾ ਅੱਲਾ ਜਾਰਖਾਂ ਜੋਗੀ ਦੇ ਲਿਖਣ ਮੁਤਾਬਕ ਕਿ ਜਬ ਕਿਲਾ ਮੇਂ ਉਤਰੀ ਥੀ ਸਤਿਗੁਰ ਕੀ ਸਵਾਰੀ ਵਾਹਿਗੁਰੂ ਜੀ ਕੀ ਫਤਿਹ ਦਲੇਰੋ ਨੇ ਪੁਕਾਰੀ ਸਭ ਤੋਂ ਪਹਿਲਾਂ ਸਿੰਘਾਂ ਨੇ ਚੜ੍ਹਦੀ ਕਲਾ ਦੇ ਵਿੱਚ ਫਤਿਹ ਬੁਲਾਈ ਹੈ ਸਾਰੇ ਚੜ੍ਹਦੀ ਕਲਾ ਵਿੱਚ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਡੀ ਚੜ੍ਹਦੀ ਕਲਾ ਵਿੱਚ ਫਤਿਹ ਬੁਲਾਈ ਕਿ ਵੋ ਹੁਮ ਹਮਾ ਸ਼ੇਰੋਂ ਕਾ ਵੋ ਆਵਾਜ਼ ਥੀ ਭਾਰੀ ਥਰਰਾ ਗਿਆ ਚਮਕੌਰ ਖੂਆ ਜਲ ਜਲਾ ਤਾਰੀ ਜੋਗੀ ਜੀ ਲਿਖਤੇ ਉਹ ਚਮਕੌਰ ਦੀ ਗੜੀ ਕੰਬ ਗਈ ਕੰਬ ਗਈ ਸਾਰਾ ਵਾਰਤਾਲਾਪ ਤੇ ਮੈਂ ਸੰਗਤ ਜੀ ਆਪ ਨਾਲ ਸਾਂਝਾ ਨਹੀਂ ਕਰ ਸਕਦਾ ਸੰਖੇਪ ਕਰਾਂ ਬਾਬਾ ਅਜੀਤ ਸਿੰਘ ਜੀ ਨੇ ਪਿਤਾ ਤੋਂ ਆਗਿਆ ਮੰਗੀ ਕਿ ਮੈਂ ਜੰਗੇ ਮੈਦਾਨ ਵਿੱਚ ਜਾਣਾ ਚਾਹੁੰਦਾ
ਬਾਬਾ ਜੀ ਨੂੰ ਸਤਿਗੁਰੂ ਜੀ ਨੇ ਆਗਿਆ ਬਖਸ਼ੀ, ਆਪਣੇ ਹੱਥਾਂ ਨਾਲ ਸ਼ਸਤਰ ਸਜਾਏ। ਬੜੀ ਬਹਾਦਰੀ ਨਾਲ ਬਾਬਾ ਅਜੀਤ ਸਿੰਘ ਜੀ ਲੜੇ, ਉਸਦਾ ਜ਼ਿਕਰ ਕਰਦੇ ਅੱਲਾ ਯਾਰ ਖਾਂ ਜੋਗੀ ਲਿਖਦੇ, ਸ਼ਹਿਜ਼ਾਦਾ ਈ ਜਾਨ ਨੇ ਭਗਦੜ ਮਚਾ ਦੀ, ਜੇ ਫੌਜ ਭਗਾ ਦੀ ਕਭੀ ਵੋ ਫੌਜ ਭਗਾ ਦੀ, ਬੜ ਚੜ ਕੇ ਤਵੱਕੋ ਕੋ ਜਜਿਆਤ ਜੋ ਦਿਖਾ ਦੀ, ਸਤਿਗੁਰ ਨੇ ਵਹੀ ਕਿਲਾ ਸੇ ਬੱਚੋ ਕੋ ਨਿਦਾ ਦੀ। ਗੁਰੂ ਗੋਬਿੰਦ ਸਿੰਘ ਜੀ ਗੜੀ ਤੋਂ ਵੇਖ ਰਹੇ ਨੇ, ਬਾਬਾ ਅਜੀਤ ਸਿੰਘ ਜੀ ਬੜੀ ਬਹਾਦਰੀ ਨਾਲ ਲੜ ਰਹੇ ਨੇ, ਆਵਾਜ਼ ਦਿੱਤੀ ਹੈ, ਆਵਾਜ਼ ਦੇ ਕੇ ਕੀ ਕਹਿੰਦੇ, ਸ਼ਾਬਾਸ਼ ਬਾਬਾ ਅਜੀਤ ਸਿੰਘ ਜੀ ਤੁਹਾਡੇ ਸ਼ਾਬਾਸ਼ ਹੈ। ਕਿਹੜੀ ਗੱਲ ਦੀ ਸ਼ਾਬਾਸ਼? ਪਿਸਰ ਖੂਬ ਦਲੇਰੀ ਸੇ ਲੜਿਓ, ਇਸ ਗੱਲ ਦੀ ਸ਼ਾਬਾਸ਼ ਹੈ ਕਿ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ ਜੇ। ਅੱਗੇ ਜੋਗੀ ਜੀ ਲਿਖਦੇ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜੰਦ ਬੜਿਓ, ਹੋਵੇ ਵੀ ਕਿਉਂ ਨਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਹੋ। ਜਦੋਂ ਇਹ ਆਵਾਜ਼ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਤੇ ਬਾਬਾ ਅਜੀਤ ਸਿੰਘ ਜੀ ਨੇ ਜੋਗੀ ਜੀ ਦੇ ਲਿਖਣ ਮੁਤਾਬਕ ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਤਲਵਾਰ ਦੇ ਨਾਲ ਨਮਸਕਾਰ ਕੀਤੀ ਕਿਰਪਾਨ ਨਾਲ, ਗਰਦਨ ਪੈ ਅਦਾਬ ਦਿਲਾਵਰ ਨੇ ਝੁਕਾਈ, ਉਸ ਵਖਫਾ ਮੈਂ ਸ਼ਿਤਮ ਯਾਰਾ ਉਮੜ ਆਈ, ਬਰਸ਼ੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਜਦੋਂ ਨਮਸਕਾਰ ਕਰ ਰਹੇ ਸਨ, ਕਿਸੇ ਬਦਬਖਤ ਇਨਸਾਨ ਨੇ ਅੱਗੋਂ ਵਾਰ ਨਹੀਂ ਕੀਤਾ, ਬਰਸ਼ੀ ਦਾ ਵਾਰ ਕੀਤਾ, ਉਹ ਵੀ ਪਿਛਲੇ ਪਾਸਿਓਂ। ਬਾਬਾ ਅਜੀਤ ਸਿੰਘ ਜੀ ਭਵਾਟਨੀ ਖਾ ਕੇ ਘੋੜੇ ਤੋਂ ਹੇਠਾਂ ਡਿੱਗ ਪਏ, ਸ਼ਹੀਦ ਹੋ ਗਏ। ਜਦੋਂ ਦੇਖਿਆ ਕਿ ਵੱਡਾ ਭਰਾ ਸ਼ਹੀਦ ਹੋ ਗਿਆ, ਬਾਬਾ ਜੁਝਾਰ ਸਿੰਘ ਬੇਨਤੀ ਕਰਦਾ ਹੈ ਕਿ ਭਾਈ ਸੇ ਵਿਛੜ ਕਰ ਹਮੇ ਜੀਨਾ ਨਹੀਂ ਬਹਾਤਾ, ਪਿਤਾ ਜੀ ਆਪਣੇ ਵੱਡੇ ਭਰਾ ਦੇ ਨਾਲੋਂ ਵਿਛੜ ਕੇ ਸਾਨੂੰ ਜੀਣਾ ਚੰਗਾ ਨਹੀਂ ਜੇ ਲੱਗਦਾ, ਖਾਣਾ ਨਹੀਂ ਪੀਣਾ ਨਹੀਂ ਸੋਣਾ ਨਹੀਂ ਬਹਾਤਾ, ਨਾ ਖਾਣਾ ਚੰਗਾ ਲੱਗਦਾ ਜੇ, ਨਾ ਪੀਣਾ ਚੰਗਾ ਲੱਗਦਾ ਜੇ, ਨਾ ਸੋਣਾ ਚੰਗਾ ਲੱਗਦਾ ਜੇ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗੇ ਮੈਦਾਨ ਵਿੱਚ ਜਾਣਾ ਚਾਹੁੰਦਾ। ਸਮੇਂ ਨੂੰ ਬਚਾਉਂਦਾ ਹੋਇਆ ਮੈਂ ਫਿਰ ਸੰਖੇਪ ਕਰਾਂ, ਸਤਿਗੁਰ ਨੇ ਆਗਿਆ ਦਿੱਤੀ। ਬਾਬਾ ਜੁਝਾਰ ਸਿੰਘ ਜੀ ਕਿੱਡੀ ਬਹਾਦਰੀ ਨਾਲ ਲੜੇ, ਲਿਖਦੇ ਨੇ ਜੋਗੀ ਜੀ, ਸ਼ਹਿਜ਼ਾਦਾ ਈ ਜਾਨ ਨੇ ਭਗਦੜ ਮਚਾ ਦੀ, ਜੇ ਫੌਜ ਭਗਾ ਦੀ ਕਭੀ ਵੋ ਫੌਜ ਭਗਾ ਦੀ। ਇਹ ਤਾਂ ਬਾਬਾ ਅਜੀਤ ਸਿੰਘ ਜੀ ਲੜੇ। ਬਾਬਾ ਜੁਝਾਰ ਸਿੰਘ ਜੀ ਬਾਰੇ ਲਿਖਿਆ ਕਿ 10-20 ਕੋ ਜ਼ਖਮੀ ਕੀਆ, 10-20 ਕੋ ਮਾਰਾ, ਇੱਕ ਹਮਲੇ ਮੈਂ ਇਸ ਏਕ ਨੇ 21 ਕੋ ਮਾਰਾ, ਖਨਾਸ ਕੋ ਮਾਰਾ, ਕਭੀ ਅਬਲੀਸ ਕੋ ਮਾਰਾ, ਗੁੱਲ ਮਚ ਗਿਆ ਇਸ ਤਿਫਲ ਨੇ 40 ਕੋ ਮਾਰਾ। ਇਸ ਛੋਟੇ ਜਿਹੇ ਨੌਜਵਾਨ ਨੇ, 14 ਸਾਲ ਦੀ ਉਮਰ ਵਾਲੇ ਨੇ 40 ਬਦਬਖਤ ਇਨਸਾਨਾਂ ਨੂੰ ਖਤਮ ਕਰ ਦਿੱਤਾ, 40 ਨੂੰ। ਲੜਦਿਆਂ ਲੜਦਿਆਂ ਜੋਗੀ ਜੀ ਦੇ ਲਿਖਣ ਮੁਤਾਬਕ ਕਿ ਮੈਦਾਨ ਮੈਂ ਜਬ ਭਾਈ ਕਾ ਲਾਸ਼ਾ ਨਜ਼ਰ ਆਇਆ, ਲੜਦਿਆਂ ਲੜਦਿਆਂ ਜਦੋਂ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਨਜ਼ਰੀ ਪਈ, ਘੋੜੇ ਸੇਵ ਮਸੂਮ ਦਿਲਾਵਰ ਉਤਰ ਆਇਆ, ਬਾਬਾ ਜੁਝਾਰ ਸਿੰਘ ਜੀ ਘੋੜੇ ਤੋਂ ਹੇਠਾਂ ਉਤਰ ਆਏ। ਉਤਰ ਕੇ ਕੀ ਕਰਦੇ? ਉਤਰ ਕੇ ਬਾਬਾ ਅਜੀਤ ਸਿੰਘ ਜੀ ਦੀ ਜਿਹੜਾ ਸਰੀਰ ਸੀ, ਉਹਨਾਂ ਦਾ ਸੀਸ ਸੀ, ਉਹਨੂੰ ਗੋਦ ਵਿੱਚ ਲੈ ਲਿਆ ਜੰਗੇ ਮੈਦਾਨ ਅੰਦਰ। ਸਰ ਗੋਦ ਮੇਂ ਲੇਕਰ ਕਹਾ ਭਾਈ ਸੇ ਬੋਲੋ, ਆਪਣੀ ਗੋਦੀ ਵਿੱਚ ਲੈ ਕੇ ਬਾਬਾ ਅਜੀਤ ਸਿੰਘ ਦਾ ਸੀਸ। ਬਾਬਾ ਜੁਝਾਰ ਸਿੰਘ ਬੇਨਤੀਆਂ ਕਰਦਾ ਹੈ ਕਿ ਤੁਹਾਡਾ ਛੋਟਾ ਵੀਰ ਤੁਹਾਨੂੰ ਪੁਕਾਰਿਆ ਹੈ, ਭਰਾ ਜੀ ਬੋਲੋ। ਸਰ ਗੋਦ ਮੈਂ ਲੇਕਰ ਕਹਾ ਭਾਈ ਸੇ ਬੋਲੋ, ਇਸ ਖਾਬੇ ਗਿਰਾ ਸੇ ਜਰਾ ਹੁਸ਼ਿਆਰ ਤੋਂ ਹੋਲੋ, ਭਰਾ ਜੀ ਸੁਪਨੇ ਤੋਂ ਬਾਹਰ ਆਓ, ਤੁਹਾਡਾ ਛੋਟਾ ਵੀਰ ਆਵਾਜ਼ਾਂ ਮਾਰਦਾ ਪਿਆ ਹੈ, ਸੋਨੇ ਕੀ ਹੀ ਅਗਰ ਠਾਣੀ ਹੈ, ਮਿਲ ਕੇ ਤੋਂ ਸੋ ਲੋ,
जे तुसी सोचिया है कि इत्थे ही सोना है मैनू मिलके सौ लियो तुहाडा छोटा वीर तुहानू आवाजा मारदा है। सोने की ही अगर ठानी है मिलके तो सोलो, हम कौन है देखो तो जरा आंख तो खोलो, एक बारी अखां खोलो ताड़ा छोटा वीर तुहानू आवाजा मारदा है। इस तरह जदों बेनतियां कर रहे सन जोगी जी दे लिखण मुताबक एक तीर आया, वो तीर बाबा जुझार सिंह जी नू लग्या, बाबा जुझार सिंह जी भी शहीद हो गए। जोगी जी लिखते, मैं सदके गुरु गोबिंद सिंह सच्चे पातशाह, याकूब को यूसुफ के बिछड़ने ने रुलाया। जदों यूसुफ विछड़दा है रोंदे ने याकूब, साबर कोई कम ऐसा रसूलों में है आया, कटवा के बिसर चारे कांसू ना गिराया, चार पुत्र वार के भी सतगुरु जी तुसी एक अथरू ना केरिया। ये क्या कि कबीरा कबीर जी का वह पावन उपदेश कि मेरा मुझ में किश नहीं, जो किश है सो तेरा, तेरा तुझको सौंपते क्या लागै मेरा। संगत जी एक किताब की मैं तुहानू सिफारिश करांगा, वह जर लैके जरूर पढ़ियो। किताब का नाम है एक खत भाई तारू सिंह जी दे वारस दे नां। इत्थे लिटरेचर ते श्रोमणी गुरुद्वारा प्रबंधक कमेटी फ्री वंडदी है, भेटा नहीं लैंदी। लिखिया है कि जदों साहबजादे शहीद हो गए, पंजां प्यारियां ने एकत्र होके हुक्म किया कि तुसीं गढ़ी नूं छड्ड के चले जाओ। जदों गढ़ी नूं छड्ड के जाण लगे ते लिखण मुताबक अंबर उत्तों तारे टुटे, समा ए नाजुक आवन लगा, सुते सिंह हजारियां ताई सतगुरु छड्ड के जावन लगा, लोथां विच्चों सीस ने चुके साहिब सीने लावन लगा। उथे लोथां दे विच सिंघां दे सीस पै सन, सतगुरु जी प्यार करदे ने उहनां नूं चुक चुक के अपने गले नाल लाउंदे ने। बाबा दया सिंह जी, भाई दया सिंह जी की निगाह पई बाबा अजीत सिंह जी दे उपर। अजीत सिंह दी लिबड़ी देह नूं दया सिंह सीस निवावन लगा, कमर कसा वो ला के लक तो उसके उत्ते पावन लगा। बाबा अजीत सिंह जी दे उपर कमर कसा खोल के जदों भाई दया सिंह जी पाउण लगे, सोचिया कि गरीब तो गरीब मापे होना, वो भी अपने बच्चे लिए कफन का अरेजमेंट तो करते ने, इत कपड़ा नहीं, चलो ए कमर कसा पा दें। कमर कसा वो ला के लक तो उसके उत्ते पावन लगा, हाथ पकड़ के साहिब मेरा मुखों इंज फरमावन लगा, इको जे शहीद ने मैनू कह के रूह तड़फावन लगा। कहिंदे भाई दया सिंह जी वितकरा क्यों करदे जे, जिहो जिहा बाबा अजीत सिंह उहो जिहे ऐ बाकी चाली सिंह। जे कपड़ा पाउणा है फिर सारिआं ते पाओ, जे कपड़ा मौजूद नहीं है तो फिर बाबा अजीत सिंह लई उचेच क्यों करदे जे। कमर कसा जां पाओ सब ते, जां फिर किसे दी वात ना पुछो, चिड़ियां कावां छम छम रोए, बंदे दी तां जात ना पुछो। संगत जी जिन्ने भी सिंह शहीद होए ने, जिन्हां दा असीं अरदास विच जिक्र पढ़दे हां कि जिन्हां सिंघां सिंघणियां ने धर्म हेत सीस दित्ते, बंद बंद कटाए, खोपरियां लुहाइयां, चरखड़ियां ते चढ़े, आरिया नाल चराए गए, गुरुद्वारियां दी सेवा लई कुर्बानियां कीतियां। आ एक फिल्म आई है साका ननकाणा साहिब, कल रिलीज होई 8 तरीक नूं। जिवें चार साहबजादे वेखण वास्ते संगत वड्डी गिनती दे अंदर सिनेमे घरां दे विच पहुंची, संगत जी जदों ननकाणा साहब का साका पढ़ते हाँ, नारायण दास महंत ने किवें साडे सिंघां नूं कीमा कीमा कीता,
ਉਹ ਜਦੋਂ ਦਰਦਨਾਕ ਦ੍ਰਿਸ਼ ਦੇਖੀਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਬਣਦੀ, ਕਿਵੇਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਦੀ, ਇਹ ਉਪਰਾਲਾ ਕੀਤਾ ਗਿਆ ਸਾਕਾ ਨਨਕਾਣਾ ਸਾਹਿਬ ਦੀ ਫਿਲਮ ਦੇ ਵਿੱਚ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜਾ ਭਾਰਤ ਦਾ ਸੈਂਸਰ ਬੋਰਡ ਹੈ, ਜਿਹੜਾ ਫਿਲਮਾਂ ਪਾਸ ਕਰਦਾ, ਉਹਨੇ ਇਸ ਫਿਲਮ ਨੂੰ ਏ ਸਰਟੀਫਿਕੇਟ ਦਿੱਤਾ। ਏ ਵਿਦੇਸ਼ਾਂ ਵਿੱਚ ਸਰਟੀਫਿਕੇਟ ਮਿਲਿਆ ਯੂ ਏ, ਜਿਹਦਾ ਅਰਥ ਹੈ ਅੰਡਰ ਅਡਲਟ, ਬੱਚੇ ਵੀ ਵੇਖ ਸਕਦੇ ਨੇ। ਏ ਸਰਟੀਫਿਕੇਟ ਦਾ ਮਤਲਬ ਕੀ ਹੈ ਕਿ ਇਹਨੂੰ ਅਡਲਟ ਹੀ ਵੇਖ ਸਕਦੇ, ਵੱਡੇ ਹੀ ਵੇਖ ਸਕਦੇ, ਛੋਟੇ ਨਹੀਂ ਵੇਖ ਸਕਦੇ। ਸੰਗਤ ਜੀ ਕਿੱਡਾ ਵੱਡਾ ਵਿਤਕਰਾ, ਇੱਥੇ ਫਿਲਮ ਆਵੇ ਬਾਹੂਬਲੀ, ਬਾਹੂਬਲੀ ਜਿਹੜੀ ਮਨਘੜਤ ਕਹਾਣੀ ਹੈ, ਉਹਨੂੰ ਯੂ ਏ ਸਰਟੀਫਿਕੇਟ ਮਿਲੇ, ਅਤੇ ਜਿਹੜੀ ਸੱਚੀ ਕਹਾਣੀ ਹੈ ਜਿੱਥੇ ਸਾਡੇ ਸੈਕੜੇ ਸਿੰਘ ਸ਼ਹੀਦ ਹੋਏ ਗੁਰਦੁਆਰਾ ਨਨਕਾਣਾ ਸਾਹਿਬ ਸ਼ਹੀਦ ਕਰਾਉਣ ਵਾਸਤੇ, ਅਤੇ ਉਹਨੂੰ ਸਰਟੀਫਿਕੇਟ ਦਿੱਤਾ ਜਾਵੇ ਇਹ ਅਡਲਟ ਵੇਖ ਸਕਦੇ ਨੇ, ਜਵਾਨ ਹੀ ਵੇਖ ਸਕਦੇ ਨੇ। ਖੈਰ, ਮੈਂ ਬੇਨਤੀ ਕਰਾਂਗਾ, ਇਹ ਨਨਕਾਣਾ ਸਾਹਿਬ ਦੇ ਸਾਕੇ ਦੇ ਅੰਦਰ ਬਣੀ ਹੋਈ ਫਿਲਮ ਸਾਕਾ ਨਨਕਾਣਾ ਸਾਹਿਬ, ਬੜਾ ਸੋਹਣਾ ਉੱਦਮ ਕੀਤਾ ਇਹਨਾਂ ਵੀਰਾਂ ਨੇ ਕਿ ਕਿਉਂਕਿ ਸਾਡੇ ਨੌਜਵਾਨ ਇਹ ਡਾਕੂਮੈਂਟਰੀ ਫਿਲਮਾਂ ਵੇਖ ਕੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਇਸ ਤਰ੍ਹਾਂ ਦੇ ਉੱਦਮ ਇਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ। ਸੰਗਤ ਜੀ, ਸਮਾਂ ਨਹੀਂ ਕਿ ਆਪਾਂ ਅੱਗੇ ਚੱਲੀਏ, ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਠਾਨਕੋਟ ਧੰਨਵਾਦ, ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਥੇਦਾਰ ਅਵਤਾਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ। ਆਓ ਸ਼ਬਦ ਦੀਆਂ ਆਖਰੀ ਪੰਕਤੀਆਂ, ਭਾਈ ਗੁਰਸੇਵਕ ਸਿੰਘ ਜੀ ਬੜੀ ਮਿੱਠੀ ਆਵਾਜ਼ ਦੇ ਵਿੱਚ ਸਾਨੂੰ ਪਾਠ ਸਰਵਣ ਕਰਵਾਉਂਦੇ ਨੇ, ਆਓ ਉਹਨਾਂ ਦੇ ਪਾਸੋਂ ਸ਼ਬਦ ਦੀਆਂ ਆਖਰੀ ਪੰਕਤੀਆਂ ਸਰਵਣ ਕਰੀਏ ਜੀ। ਨਾਨਕ ਸਾ ਧਨ ਮਿਲੈ ਮਿਲਾਈ, ਮੇਰੇ ਅੰਤਰ ਸਦਾ ਸੰਭਾਲੇ, ਇੱਕ ਰੁਵਹੇ ਪਿਰਹਿ ਵਿਛੁੰਨੀਆ, ਅੰਧੀ ਨਾ ਜਾਣੈ ਪਿਰਹਿ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ